हाँ जी दोस्तों, मैं देव गोबिंदगढ़ तो स्वागत है थोड़ा यूट्यूब चैनल दे विच। आज गल करांगे केएस मशीन दे बारे। ये जिहड़ी तुसी मशीन देख रहे हो ये नवी मशीन नहीं है, ये पुरानी मशीन है, 2015 या 16 दे शुरुआत दे विच आई हुई। अज दी वीडियो बहुत ही जरूरी विषय ते है। तो दोस्तों बेनती है कि हाले तक अगर तुसी साढ़े यूट्यूब चैनल देव पेंटर गोबिंदगढ़ नूं सबसक्राइब नहीं करया तो सबसक्राइब कर लियो, तो घंटी का बटन दबा दियो, तो वीडियो नूं लाइक करना ना भुलना, तो वध तो वध जिमीदार ग्रुपां दे विच शेयर करना, किसान भरावां तक पहुँचदी कर देना, उन्हां तक जिहड़े के एस मशीन रखण दे शौकीन हन, शौक रखते हैं उन्हां तक ये वीडियो जरूर शेयर करना। तो शुरू करते हैं, ये मशीन के बारे दसदे हां। ये मशीन पेंट होया एक किस तरीके दे नाल इहनूं पेंट कीता, तुसी जदों भी पेंट कराओ इस तरीके नाल ही कराओ जो कि इस वीडियो दे विच विखाया गया है, ते क्योंकि उस तरीके नाल करिया होया पेंट ही कामयाब रह सकदा मशीन नूं। होर मशीन नूं जी घट मेहनत करके ते माड़ी क्वालिटी दा पेंट ला के मशीन नूं पेंट करन दा कोई फायदा नहीं। तुसी फिनिशिंग वेख सकते हो, ये मशीन की क्वालिटी वेख सकते हो, तो जिहड़ी इहदी पेंट तो पहला दी हालत सी वह हालत थोनू विखावांगे। आ मशीन याद रख लियो जिहड़ा तुसी वेख रहे हो इस तरह का सीन, इस तरह की वीडियो, क्योंकि इहदे विच 10 मिनटां दी वीडियो है, 10-11 मिनटां दी वीडियो जे पूरी बनाउंदे तां बहुत लंबी बन जाणी सी, इसलिए थोनू 10 मिनटां दे विच ही इह कंप्लीट करके विखाया कि पेंट असल च किस तरह होया। आ वेखो थलों मशीन दे बिल्कुल थलों पेंट करिया, कोई जगह नहीं रहिंदी हुई पेंट तो बिना, सिर्फ इतों ही पता चलता है कि मशीन पुरानी है। तो इहदी पूरी हालत विखावांगे, तुसीं वीडियो नूं लगातार वेखो। तो बेनती है कि वीडियो नूं लाइक करना ना भुलना, लाइक कर देना, ज़्यादा तो ज़्यादा किसान भरावां तक वीडियो नूं पहुँचता कर देना, किसानां दे ग्रुपां दे विच व्हाट्सएप ग्रुपां दे विच इहनूं पहुँचता कर देना। अगर तुसीं वीडियो साडे फेसबुक पेज ते वेख रहे हो फेसबुक पेज नूं लाइक कर देना, क्योंकि कोई भी चीज़ सेल होनी हुंदी है असीं फेसबुक ते ही पाउंदे आ, इहदे ते मोडीफाई करी हुई वीडियो ही पाउंदे आ, ठीक है जी। तो फेसबुक पर जो तुम कोई राय दो कमेंट करो तो वीडियो के सेंटर के जाके कराया करो ताकि कमेंट साढ़े तक पहुँचे, नहीं तो जोड़े भरा साढ़े शेयर करते हैं कमेंट उतों तक ही रह जाते हैं। दोस्तों एक बार फिर वीडियो के उत्ते नज़र मार लो, मशीन वेख लो, तो मैं दस दया कि अगर तुम पेंटिंग संबंधी कोई जानकारी लेना चाहते हो तो साडा मोबाइल नंबर है 94632-95-5703-73-213-213 ते कॉल कर सकते हो, या वीडियो के अंत नंबर दिता होगा तुम उस नंबर पर कॉल कर सकते हो। तो के एस कंपनी का जो नंबर है तुम्हें डिस्क्रिप्शन मिल जाना, उतों तुम ये नंबर ले सकते हो। हाँ हूँ रील वेखो, बिल्कुल नवी लग रही है, टैणा ब्लैक करनिया पईआं क्योंकि टैणा नूं जंगाल पै जांदी है जी, इस करके ब्लैक ही करनी पैंदी है। टैणा तुसीं मर्जी दे मुताबक नवीआं वी पा सकदे हो गोल्डन कलर दे विच जिहड़ीआं आउंदीआं। दोस्तों आओ तुहानूं लै चलदे हां पुरानी मशीन दे कोल इस तों पिछे, पर उस तो पहला दोस्तों वीडियो नूं लाइक कर देना, थोड़ा एक लाइक साढ़े लिए बहुत जरूरी है, तो वीडियो वेखना थोड़े लिए बहुत जरूरी है, बहुत ही फायदेमंद है। तो आओ चलते हैं पुरानी मशीन देखो। आ वेखो जी विचों मशीन, ये उपरली साइड इस तरह की हालत है, ये बाहरली साइड आ वेखो पेंट सारा खराब होया वे, जंगाल लगी हुई है पूरी, इस तरह वेखो कटर दे विच ये जिहड़ा खुलदा समान आ स्पेयर पार्ट शो पीस दे जिहड़े उत्ते कसे हुंदे आ, ये भी वेखो पूरी तरह गले हुए है। आ वेखो ध्यान नाल, ये रील है। हुण इहदे सब तो पहला स्टिकर उतारांगे, इहदे स्टिकर उतारने आ सब तो पहला। स्टिकर उतारन तो बाद हुण इहनूं ग्रेंडर नाल साफ करदे आ, सारे पार्ट्स ते ग्रेंडर मारांगे हुण इस तरह। कल्ले कल्ले पार्ट्स नूं ग्रेंडर नाल साफ करना अंदरों बाहरों चारे पासों। इहदी हालत वेख लो पहला किस तरह सी, इन्नी जंगाल उतार दित्ती है, इस तरह साफ हो गया है। ये जिहड़ा बैंड दा कड़ा इहनूं भी अंदरों बाहरों साफ करांगे। ये उपरली साइड मशीन की हालत वेख सकते हो पहला नालों कितना फर्क है।
ਜਿਹੜਾ ਮਸ਼ੀਨ ਦਾ ਬਕਸਾ ਇਹਦੇ ਪੇਂਟ ਉੱਥੋਂ ਉੱਥੋਂ ਲਾਉਣਾ ਹੋਣਾ ਵੇਖੋ ਆ ਪੇਂਟ ਨਾ ਥੱਲੋਂ ਖੁੱਲਿਆ ਹੋਇਆ ਪੂਰਾ ਨਹੀਂ ਖਰਾਬ ਹੋਇਆ ਹੋਇਆ ਕਈ ਥਾਵਾਂ 'ਤੇ ਪੱਕਾ ਪਿਆ ਰੰਗ ਅਜੇ ਅਤੇ ਜਿੱਥੋਂ ਫੁੱਲ ਗਿਆ ਰੰਗ ਉੱਥੋਂ ਪੋਲਾ ਰੰਗ ਹੋਇਆ ਪਿਆ ਇਹ ਜੰਗਾਲ ਆ ਥੱਲੇ ਇਸ ਤਰ੍ਹਾਂ ਪਤਾ ਲੱਗ ਜਾਂਦਾ ਇਹਨੂੰ ਰਗੜਨਾ ਪੈਣਾ ਜੀ ਇੱਥੋਂ ਗਰੈਂਡਰ ਨਾਲ ਸਭ ਤੋਂ ਪਹਿਲਾਂ ਸਾਰੀ ਮਸ਼ੀਨ ਦੇ ਗਰੈਂਡਰ ਵੱਜੇਗਾ ਪਹਿਲਾਂ ਹੁਣ ਜਿੱਥੇ ਗਰੈਂਡਰ ਨਹੀਂ ਪਹੁੰਚ ਸਕਦਾ ਉੱਥੇ ਨੁੱਕਰਾਂ ਦੇ ਵਿੱਚ ਇਹ ਪਟੇ ਵਾਲਾ ਰੇਗਮਾਰ ਹੁੰਦਾ ਜਿਹੜਾ ਉਹ ਰੇਗਮਾਰ ਵੱਜੇਗਾ ਇੱਥੇ ਕਿਉਂਕਿ ਇੱਥੇ ਗਰੈਂਡਰ ਨਹੀਂ ਚੱਲ ਸਕਦਾ ਤਾਰਾਂ ਵਾਲੇ ਬੁਰਸ਼ ਨਾਲ ਟੈਣਾਂ ਨੂੰ ਸਾਫ਼ ਕਰਾਂਗੇ ਲੋੜ ਮੁਤਾਬਕ ਵਾਟਰ ਪੇਪਰ ਵੀ ਯੂਜ਼ ਹੋਊਗਾ ਜਿੱਥੇ ਵਾਟਰ ਪੇਪਰ ਲੱਗਣਾ ਜਿੱਥੇ ਸਫਾਈ ਦੇਣੀ ਹੈ ਪੇਂਟ ਦੇ ਉੱਪਰ ਜਾਂ ਪੇਂਟ ਥੱਲੋਂ ਸਹੀ ਪਿਆ ਉੱਥੇ ਵਾਟਰ ਪੇਪਰ ਨਾਲ ਰਫ਼ ਵੱਜਣਾ ਜਿੱਥੇ ਜਿੱਥੇ ਜ਼ਰੂਰਤ ਦੇ ਮੁਤਾਬਕ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ ਇੱਕ ਇੱਕ ਚੀਜ਼ ਪੂਰੇ ਧਿਆਨ ਨਾਲ ਵੇਖਣ ਵਾਲੀ ਹੈ ਅਤੇ ਜੋ ਪੇਂਟ ਦੇ ਉੱਤੇ ਖਰਚਾ ਆਇਆ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਸਾਰਾ ਦੱਸ ਦਿੱਤਾ ਜਾਊਗਾ ਹੁਣ ਆ ਗਰੈਂਡਰ ਕਰਿਆ ਹੋਇਆ ਵੇਖ ਲਓ ਜੀ ਗਰੈਂਡਰ ਵੱਜ ਚੁੱਕਿਆ ਇਸ ਤਰ੍ਹਾਂ ਹੀ ਸਫਾਈ ਹੈ ਅਤੇ ਪਹਿਲਾਂ ਜਿਹੜੀ ਇਹਦੀ ਹਾਲਤ ਸੀ ਉਹ ਤੁਸੀਂ ਆ ਵੇਖ ਲਓ ਛੋਟੀ ਸਕਰੀਨ ਦੇ ਵਿੱਚ ਅਤੇ ਬਾਕੀ ਤੁਸੀਂ ਪੂਰੀ ਵੀਡੀਓ 'ਚ ਵੇਖ ਹੀ ਲਿਆ ਸੀ ਅਤੇ ਹੁਣ ਇਹ ਪ੍ਰੈਂਬਰ ਦੇ ਲਈ ਮਸ਼ੀਨ ਰੈਡੀ ਹੈ ਹੁਣ ਪ੍ਰੈਂਬਰ ਹੋਵੇਗਾ ਇਹਨੂੰ ਰੈੱਡ ਆਕਸਾਈਡ ਵਿੱਚੋਂ ਵੀ ਪਹਿਲਾਂ ਪ੍ਰੈਂਬਰ ਕਰਾਂਗੇ ਰੈੱਡ ਆਕਸਾਈਡ ਇਸ ਤਰ੍ਹਾਂ ਅਤੇ ਇੱਥੇ ਟੱਚਿੰਗ ਲਾਵਾਂਗੇ ਜਿੱਥੇ ਪ੍ਰੈਂਬਰ ਦੀ ਜ਼ਰੂਰਤ ਸੀ ਜਿੱਥੋਂ ਜਿੱਥੋਂ ਰੰਗ ਲਿਆ ਹੋਇਆ ਸੀ ਇਹ ਪ੍ਰਾਈਮਰ ਦੇ ਥੱਲੇ ਤੁਹਾਨੂੰ ਸਫਾਈ ਦਿਸ ਰਹੀ ਹੈ ਆਹ ਡਾਲੇ ਦੀ ਸਫਾਈ ਹੋਈ ਵੀ ਹੈ ਥੱਲੇ ਉੱਤੇ ਰੈੱਡ ਆਕਸਾਈਡ ਲੱਗ ਰਿਹਾ ਇਹਦੇ ਇੱਕ ਇੱਕ ਪਾਰਟਸ ਰੈੱਡ ਆਕਸਾਈਡ ਨਾਲ ਕਰਾਂਗੇ ਕੰਪਲੀਟ ਕੋਈ ਵੀ ਸਮਾਨ ਬਿਨਾਂ ਪ੍ਰਾਈਮਰ ਤੋਂ ਨਹੀਂ ਹੈ ਸਾਰੇ ਦੇ ਟੋਟਲ ਪਾਰਟਸ ਦੇ ਪ੍ਰਾਈਮਰ ਬਚੇ ਇੱਕ ਇੱਕ ਚੀਜ਼ ਦੇ ਅੰਦਰੋਂ ਬਾਹਰੋਂ ਸਾਰੇ ਹੀ ਲਓ ਜੀ ਪ੍ਰੈਮਰ ਹੋ ਚੁੱਕਿਆ ਸਾਰੇ ਪਾਰਟਸ ਦੇ ਸਾਰਾ ਟੋਟਲ ਪਾਰਟਸ ਪ੍ਰੈਮਰ ਵੱਜ ਚੁੱਕਿਆ ਹੁਣ ਇੱਥੇ ਬੋਡੀ ਸ਼ੋਲਡਰ ਦੀ ਜ਼ਰੂਰਤ ਹੈ ਜਿੱਥੇ ਸੋਰੀਆਂ ਜਾਂ ਕੋਈ ਸੁਰਾਖ ਹੈ ਉੱਥੇ ਲਾਵਾਂਗੇ ਥੋੜ੍ਹਾ ਬਹੁਤ ਹੀ ਜ਼ਰੂਰਤ ਹੈ ਲਗਭਗ ਇੱਥੇ ਲਾ ਦਿੰਦੇ ਹਾਂ ਅਤੇ ਇਹਦੀ ਰਗੜਾਈ ਕਰ ਦਿੰਦੇ ਹਾਂ ਹੁਣ ਅਸਤਰ ਸ਼ੁਰੂ ਹੋ ਗਿਆ ਅਸਤਰ ਦਾ ਕੋਟ ਜਿਹੜਾ ਲਾਉਣਾ ਪੂਰੇ ਪਾਰਟਸ ਜਿੰਨੇ ਪਾਰਟਸ ਆ ਦੇ ਅਸਤਰ ਦੀ ਗਰਾਊਂਡ ਲੱਗੂਗੀ ਇਹਦੇ ਨਾਲ ਕੁਆਲਿਟੀ ਆਉਂਦੀ ਹੈ ਪੇਂਟ ਦੀ ਵਧੀਆ ਬੈਸ ਬਣਦੀ ਹੈ ਜੰਗਾਲ ਨਹੀਂ ਪੈਂਦੀ ਬਾਅਦ 'ਚ ਥੱਲੋਂ ਜਿੱਥੇ ਜਿੱਥੇ ਜ਼ਰੂਰਤ ਆ ਟੱਚਿੰਗ ਆ ਜਿੱਥੇ ਜਿੱਥੇ ਰੰਗ ਘੱਟ ਲਿਆ ਸੀ ਉੱਥੇ ਵੀ ਅਸਤਰ ਵੱਜੇਗਾ ਇਹਦੇ ਪੂਰੀ ਮਸ਼ੀਨ ਦੇ ਆਹ ਸਾਰਾ ਸਮਾਨ ਆ ਜਿਹੜਾ ਅਸਤਰ ਹੋ ਚੁੱਕਿਆ ਗਰਾਊਂਡ ਲੱਗ ਚੁੱਕੀ ਹੈ ਅਸਤਰ ਦੀ ਕੋਈ ਸਮਾਨ ਨਹੀਂ ਰਹਿੰਦਾ ਸਾਰਾ ਟੋਟਲ ਅਸਤਰ ਵੱਜਿਆ ਫਿਰ ਇਹਦੇ ਧੂੜ ਮਿੱਟੀ ਜਿਹੜੀ ਪੈ ਗਈ ਰਫ਼ ਲਾਵਾਂਗੇ ਇੱਕ ਵਾਰ ਹਲਕਾ ਜਿਹਾ ਇਸ ਤਰ੍ਹਾਂ ਰਫ਼ ਲਾਉਣਾ ਪੈਣਾ ਹੁਣ ਇਹ ਪੇਂਟ ਦੇ ਲਈ ਤਿਆਰ ਆ ਮਸ਼ੀਨ ਸਮਾਨ ਸਾਰਾ ਅਤੇ ਮਸ਼ੀਨ ਦੋਨੋਂ ਤਿਆਰ ਆ ਅੰਦਰਲੀ ਸਾਈਡ ਪਹਿਲਾਂ ਪੇਂਟ ਮਾਰਾਂਗੇ ਇਹਨੂੰ ਸਮਾਨ ਨੂੰ ਪਲਟ ਕੇ ਇਹ ਜਿਹੜਾ ਸਪੇਅਰ ਪਾਰਟ ਹੈ ਰੈੱਡ ਕਲਰ ਦਾ ਹੁਣ ਬਾਹਰੋਂ ਇਹਨੂੰ ਪੇਂਟ ਲਾਵਾਂਗੇ ਸੁੱਕਣ ਤੋਂ ਬਾਅਦ ਇੱਕ ਸਾਈਡ ਹੁਣ ਇਹ ਰੀਲ ਦੇ ਬਲੈਕ ਮਾਰਤਾ ਇਹ ਰੀਲ ਦੇ ਪੈਂਟ ਵੱਜ ਗਿਆ ਜੀ ਟੈਣਾ ਸਮੇਤ ਇਹ ਰੀਲ ਤਿਆਰ ਹੈ ਜੀ ਆ ਜਿਹੜਾ ਬਲੈਕ ਕਲਰ ਦਾ ਸਮਾਨ ਹੈ ਕੁਲੀਆਂ ਕਈ ਬਲੈਕ ਕਲਰ ਦੀਆਂ ਉਹ ਇਹ ਵਾਈਟ ਆ ਸਾਰਾ ਸਮਾਨ ਇਹ ਪੈਂਟ ਹੋ ਗਿਆ ਟੋਟਲ ਰਿਮ ਵੀ ਪੈਂਟ ਕਰਤਾ ਪਹਿਲਾਂ ਜੀ ਅਤੇ ਇਹ ਇਹਨੂੰ ਅੰਦਰ ਰੱਖਤਾ ਗੈਰਜ ਦੇ ਵਿੱਚ ਸੁੱਕਣ ਵਾਸਤੇ ਸਮਾਨ ਨੂੰ ਹੁਣ ਇਹ ਮਸ਼ੀਨ ਦੇ ਕੋਟ ਲਾ ਦਈਏ ਬਸ ਲਗਭਗ ਫਾਈਨਲ ਹੈਗਾ ਜੀ ਕੰਮ ਮਸ਼ੀਨ ਦੇ ਕੋਟ ਵੱਜ ਗਿਆ ਉੱਤੋਂ ਤਿੰਨ ਕੋਟ ਘੱਟੋ ਘੱਟ ਲਾਉਣੇ ਪੈਂਦੇ ਆ ਜੀ ਇਹ ਔਰੇਂਜ ਕਲਰ ਦਾ ਜਿਹੜਾ ਥੱਲੋਂ ਸਮਾਨ ਰਹਿੰਦਾ ਸੀ ਸਾਰਾ ਇੱਕ ਕੋਟ ਪਹਿਲਾਂ ਲਾ ਚੁੱਕੇ ਸੀ ਇਸ ਔਰੇਂਜ ਦਾ ਇਹ ਘੱਟੋ ਘੱਟ ਦੂਜਾ ਤੀਜਾ ਕੋਟ ਚੱਲਦਾ ਇਕੱਠੇ ਹੀ ਕੋਟ ਲਾਉਣੇ ਪੈਂਦੇ ਆ ਇੱਕ ਕੋਟ ਸੁੱਕਣ ਤੋਂ ਬਾਅਦ ਇਹ ਗੇਅਰ ਬੋਕਸ ਨੂੰ ਬਲੈਕ ਕਰ ਦਿੰਦੇ ਇਸ ਤਰ੍ਹਾਂ ਕਵਰ ਕਰਕੇ ਇਹ ਜੀ ਲਓ ਜੀ ਇਹ ਹੋ ਗਈਆਂ ਫਿੰਗਰਾਂ ਬਲੈਕ ਹੋ ਗਈਆਂ ਫਿੰਗਰਾਂ ਅਤੇ ਹੁਣ ਕੰਮ ਕੰਪਲੀਟ ਹੋ ਗਿਆ ਇਹ ਮਸ਼ੀਨ ਪੇਂਟ ਹੋ ਗਈ ਹੈ ਬਸ ਹੁਣ ਇਹਦੇ ਸਟਿੱਕਰ ਲਾਉਂਦੇ ਹਾਂ ਹੁਣ ਫਿਟਿੰਗ ਤੋਂ ਬਾਅਦ ਸਟਿੱਕਰ ਲੱਗਣੇ ਆ ਸਾਰੀ ਮਸ਼ੀਨ ਦੇ ਫਿਰ ਬਿਲਕੁਲ ਨਵੀਂ ਬਣ ਜਾਣੀ ਹੈ ਮਸ਼ੀਨ ਜੀ ਸਟਿੱਕਰ ਦੀ ਤਿਆਰੀ ਹੈ ਜੀ ਲਾ ਅਤੇ ਸਟਿੱਕਰ ਸ਼ੁਰੂ ਕਰਤਾ ਕੰਮ
ਜਿੱਥੇ ਇੱਥੇ ਲੱਗਣੇ ਸੀ ਸਟਿੱਕਰ ਤੁਸੀਂ ਕੰਪਨੀ ਦੇ ਵਿੱਚੋਂ ਜਾਂ ਆਪਣੇ ਨੇੜੇ ਦੇ ਡੀਲਰ ਤੋਂ ਮੰਗਵਾ ਸਕਦੇ ਹੋ। KS ਦਾ ਜੋ ਡੀਲਰ ਹੈ ਉਹ ਤੁਹਾਨੂੰ ਮੰਗਵਾ ਕੇ ਦੇ ਸਕਦਾ ਮਾਡਲ ਦੇ ਮੁਤਾਬਕ ਜਿਹੜੇ ਮਾਡਲ ਦਾ ਸਟਿੱਕਰ ਚਾਹੀਦਾ ਜੀ। ਇਸ ਤਰ੍ਹਾਂ ਸਟਿੱਕਰ ਲੱਗ ਗਏ ਜੀ ਆਪਣੇ, ਕੰਮ ਕੰਪਲੀਟ ਸਟਿੱਕਰ ਦਾ। ਲਓ ਜੀ ਬੈਕ ਸਾਈਡ ਦਾ ਸਟਿੱਕਰ ਲੱਗ ਗਿਆ। ਲਓ ਜੀ ਟੋਟਲ ਕੰਮ ਹੋ ਗਿਆ ਸਟਿੱਕਰ ਦਾ। ਤਾਂ ਭਰਾਓ ਵੀਡੀਓ ਨੂੰ ਪੂਰਾ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਅਤੇ ਵੀਡੀਓ 'ਤੇ ਕੰਮ ਕਿੱਦਾਂ ਦਾ ਲੱਗਿਆ ਪੇਂਟਿੰਗ ਦਾ ਇਹ ਸਾਨੂੰ ਜ਼ਰੂਰ ਦੱਸਣਾ, ਅਤੇ ਜੋ ਸਾਡਾ ਸਕਰੀਨ 'ਤੇ ਨੰਬਰ ਦਿਸ ਰਿਹਾ ਹੈ ਸਟਿੱਕਰ ਦੇ ਵਿੱਚ ਇਹਦੇ 'ਤੇ ਕਾਲ ਕਰ ਲੈਣਾ ਜੇ ਕੋਈ ਪੇਂਟਿੰਗ ਦਾ ਕੰਮ ਹੋਵੇ। ਅਤੇ ਇਹ ਮਸ਼ੀਨ ਕੰਪਲੀਟ ਹੋ ਚੁੱਕੀ ਹੈ, ਤਿਆਰ ਹੋ ਚੁੱਕੀ ਹੈ। ਸੋ ਧੰਨਵਾਦ ਬਹੁਤ ਬਹੁਤ ਵੀਡੀਓ ਵੇਖਣ ਲਈ, ਅਤੇ ਲਾਈਕ ਸ਼ੇਅਰ ਨਾ ਭੁੱਲਣਾ। ਧੰਨਵਾਦ।